गुड मॉर्निंग, की हाल चाल, सत श्री अकाल सारिआं नूं। सो अज मैं मेरे लगन अज सवेरे सवेरे टीका टीका लाने पहला कुछ ना कुछ खा के जरूर आना, नहीं तो पुत चक्कर खा के डिपना। चाबी कित्थे गई? चाबी लाई फाइनली पहुंच गए आप स्कूले। चलो हम चलिए स्कूले, मेनू छोटे होंगे वाली फीलिंग आ गई स्कूले। पुछना पैना टीका किदा लगा? बहुत औखा लगा, खून निकलिया मारता तेरे फट। देखा बहुत ड्रामे बाज हों, माड़ा जा भी बोलिया जी कि दुख लगा मेरे टीके का, दुख लगा साल न्याणा बेचारा हले साल भी नहीं होया, देख के दिल घट गया। उसे तो दुख लगना ही है बेचारे, तेन पता भी नहीं टीका होंगे की है। दो फिर सोना वास्ते भी अपने वास्ते भी दोनों बह खाते हैं। भुख बहुत लगी हुई है यार, काफ़ी टाइम हो गया, 12 बज चुके हैं। खाधा पीता सवेर का कुछ है नहीं है, सब तो पहले जाके मैं परौंठे बनावा यार। आटा फिर उन्होंने गुन्न के रखा हुआ रात का, दुध भी उबल गया आ, चार भी लिया आ, फिर पानी लिया आने लगे नाले। सॉरी यार नॉइस लई तो पखा चलन दिया, गर्मी बहुत लगन लगी सी। मैंने परौंठे बनाए मैं तीन चोर परौंठे, गोल होंगे है, मैं दिखा दिना कि होंगे। असि पूरा गोल हों, गोल गोल चक्कर जे बने हुए हैं, इन गोल परांठा होंगे, इन चोर परांठा कहते हैं। परौंठे खा के नींद इन्नी सोहनी आई ना, पता नहीं लगा कि मैं भी लम्मा पिया, थोड़ा टाइम काम जहा किया अपना बह के घंटा खंडा, तो उस तो बाद मैं नींद आ गई। मैं नींद तो सौ ही चुकी थी, मैं सौ चुकी सी। और असि ना अच मेडिसिन लैन जाना से, अपन लेट हो गए हैं, लगती गड्डी घुमा के अपन लै गए पिंड चो बाहर। नहीं नहीं अज तो बैग कर ली सी, बैग कर ली सी अपा, चलो हुण आपां चले आ, देखदे आ बीजे अगे गल बनदी कि नहीं बनदी। ओदा तां यार हाय बणी जावे यार, इदां ना कहो कि बनदी कि नहीं बनदी। अच्छा मेरा अज पता पुत की दिल करदा, कोई फिल्म फिल्म देख के यार अज पुत तुसीं पाया की अज ठीक हो गया नस कपड़े पायो हमे मैं भी है ना, मैं ना चलो उठी नीचे जाना आपां किते ब्याह थोड़ी चलने हुण बंदे मेरी गल तां सुन, हुण बंदे ने घरे कोट पेंट पाए घूमना मैनूं दस्स। नहीं इदां थोड़ी हुंदा, जदों मैं उठी है ना मैनूं एवें लगा कि आपां ना 5 बज गए हुण लेट होया ना। मैं की कीता, मैं भी घर दा मैं अपने आउच कीता, कपड़े पाए टॉप ते जीन पाई अपनी, आपां मैं इदां तुर पई, मैं कुछ नहीं कीता। मैं कहा सैम हुण टॉप ते जीन, टॉप ते जीन, टॉप ते लैगी
ਟੌਪ ਤੇ ਲੱਗ ਗਈ ਪਾਈ ਘਰ ਦੇ ਕੱਪੜੇ ਪਾਏ ਤੇ ਫਿਰ ਮੈਂ ਚਲ ਚਲੀ ਨਾ ਹੋ ਗਿਆ ਤੂੰ ਨੀ ਜੀਨ ਮੈਂ ਤਾਂ ਵੇਅਰ ਨਹੀਂ ਹੁੰਦੀ ਨਾ ਤੇ ਤਾਂ ਕਰਕੇ ਤੇ ਸੈਮ ਨੂੰ ਮੈਂ ਕਿਹਾ ਸੀ ਲੇਕਿਨ ਕਹਿੰਦੇ ਨਹੀਂ ਮੈਂ ਇੱਧਰ ਚਲ ਜਾਣਾ ਮੈਂ ਕਿਹਾ ਚਲੋ ਠੀਕ ਆ ਚਲੋ ਸੈਮ ਹੁਣ ਪਹੁੰਚੋ ਮੈਂ ਦੇਖੀ ਮੈਂ ਕਿਹਾ ਟਾਈਮ ਨਹੀਂ ਲਾਉਣਾ ਮਾੜਾ ਵੀ ਮੈਂ ਪਹੁੰਚਣ ਨੂੰ ਪਤਾ ਵੀ ਨਹੀਂ ਲੱਗਣਾ ਤੈਨੂੰ ਕਿੱਥੋਂ ਪਹੁੰਚ ਗਿਆ ਦੇਖਦੇ ਆ ਸੋ ਅਸੀਂ ਪਹੁੰਚ ਗਏ ਆ ਸੈਮ ਨੇ ਪੂਰੇ ਟਾਈਮ ਤੇ ਮਤਲਬ ਹੋ ਗਿਆ ਨਾ ਸਿਮੋ ਆਪਾਂ ਪਹੁੰਚ ਗਏ ਨਾ 6 ਵਜੇ ਪੂਰੇ ਪਹੁੰਚ ਗਏ ਹੋਰ ਕੀ ਭੁੱਖ ਬਹੁਤ ਲੱਗੀ ਹੋਈ ਆ ਯਾਰ ਪਹਿਲੇ ਦਵਾਈ ਲੈ ਲਾ ਨਾ ਹਾਂ ਪਹਿਲੇ ਦਵਾਈ ਲੈ ਲਈਏ ਫਿਰ ਭੁੱਖ ਆਪਣੀ ਮਿਟਾ ਲਈ ਠੀਕ ਆ ਤੇ ਤੈਨੂੰ ਖਿਲਾਉਂਦੇ ਆ ਕੁਛ ਨਹੀਂ ਲਾਡੋ ਰਾਣੀ ਆ ਟੈਨਸ਼ਨ ਕਾਹਦੀ ਲੈਂਦੀ ਆ ਤੂੰ ਓਕੇ ਸੇਲ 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 ਸ਼ਾਦੀ ਨਾਲ ਚਲੋ ਦਵਾਈ ਲੈ ਕੇ ਮਿਲਦੇ ਆ ਮਾਸਕ ਮੈਡਮ ਗੱਡੀ 'ਚ ਭੁੱਲ ਗਈ ਆ ਤੇ ਇਹ ਤਾਂ ਪਾਂ ਪਾਂ ਬਹੁਤ ਲਾਈ ਆ ਮਾਸਕ ਬਿਨਾਂ ਤਾਂ ਐਂਟਰੀ ਨਹੀਂ ਹੈਗੀ ਅੰਦਰ ਯਾਰ ਰੱਛ ਬਹੁਤ ਆ ਤਾਂ ਕਰਕੇ ਆਪਾਂ ਅੰਦਰ ਹਿੰਦੀ ਕਰ ਪਾਏ ਮੈਂ ਨਾ ਮਾਸਕ ਲੈਣਾ ਹੈ ਪਤਾ ਨਹੀਂ ਇੱਥੇ ਇੱਕ ਪਿਆ ਹੋਇਆ ਸੀ ਮਾਸਕ ਹੈਗਾ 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 ਹੋ ਗਏ ਵੇਲੇ ਆਪਾਂ ਵੈਲੀ ਮੈਡੀਸਨ ਆਪਾਂ ਅਵੇ ਮਿਲੀ ਅਵੇ ਮਿਲੀ ਸਵੀ ਥਿਟੀ ਕ ਲੱਗ ਗਿਆ ਹੁਣ ਇੱਥੋਂ ਖੂਨ ਨਿਕਲ ਗਿਆ ਮੇਰਾ ਤਾਂ ਖੂਨ ਨਿਕਲ ਗਿਆ ਸਾਰਾ ਦੇਖੀ ਇਹ ਕਿਤੇ ਅੱਧੀ ਰਹਿ ਗਈ ਵਿਚਾਰੀ ਸਵੇਰ ਦੀ ਖੂਨ ਕਢਾ ਕਢਾ ਕੇ ਆਪਣਾ ਹਾਂ ਸਵੇਰੇ ਉੱਥੋਂ ਬੀਪੀ ਚੈੱਕ ਹੋਇਆ ਉੱਥੇ ਹੀ ਫੀਵਰ ਉਹ ਟੀਕਾ ਜਿੱਥੇ ਲੱਗਾ ਹੋਣਾ ਉਹਨਾਂ ਨੇ ਬੀਪੀ ਚੈੱਕ ਕੀਤਾ ਉਹਦਾ ਹਸਪੀਟਲ ਬਹੁਤ ਵਧੀਆ ਯਾਰ ਹਾਂ ਨਹੀਂ ਸਭ ਪਹਿਲਾਂ ਮੈਂ ਡਾਕਟਰ ਨੇ ਡਰਾਤਾ ਮੈਂ ਡਰ ਗਈ ਫਿਰ ਕੀ ਹੋਇਆ ਕੁਛ ਵੀ ਨਹੀਂ ਉਹ ਕਹਿੰਦੇ ਬੇਬੀ ਦਾ weight ਘੱਟ ਆ ਜਿੱਦਾਂ ਕਿ ਬਾਅਦ ਚ ਕਹਿੰਦੇ ਠੀਕ ਆ ਬਾਅਦ ਚ ਮੈਂ ਉਹਨਾਂ ਨੇ ਫਿਰ ਚੈੱਕਅਪ ਕੀਤਾ ਚੱਜ ਨਾਲ ਕਹਿੰਦੇ ਨਹੀਂ ਨਹੀਂ ਠੀਕ ਆ ਮੈਂ ਕਿਹਾ ਮੈਂ ਫਿਰ ਵੀ ਭਲੇਖਾ ਲੱਜ ਜਾਂਦਾ ਭਰਾਵਾ ਧਿਆਨ ਨਾ ਮੈਂ ਫਿਰ ਮੈਂ ਦੁਆਰਾ ਪੁੱਛਿਆ ਮੇਰੀ ਆਦਤ ਹੈ ਨਾ ਕਹਿੰਦੇ ਨਹੀਂ ਠੀਕ ਆ ਮੈਂ ਕਿਹਾ ਮੈਮ ਠੀਕ ਆ ਕਹਿੰਦੇ ਹਾਂਜੀ ਹਾਂਜੀ ਠੀਕ ਆ ਫਿਰ ਮੈਂ ਪੁੱਛਿਆ ਮੈਂ ਕਿਹਾ ਮੈਂ ਕੰਮ ਕੁਮ ਕਰ ਸਕਦੇ ਆ ਕਹਿੰਦੇ ਹਾਂਜੀ ਹਾਂਜੀ ਕਰੋ ਠੀਕ ਹੈ ਜੀ ਹੋਰ ਕੁਝ ਬਸ ਚਲੋ ਪੁੱਤ ਮੈਂ ਹੁਣ ਗੱਡੀ ਮੋੜ ਕੇ ਲੈ ਕੇ ਆਵਾਂ ਤੁਸੀਂ ਇਦਾਂ ਇਹਦੀ ਕੀ ਕਹਿੰਦੇ ਹੁੰਦੇ ਆ ਗੱਦੀ ਸੰਭਾਲ ਲਓ ਫੋਨ ਦੀ ਗੱਦੀ ਲਿਆ ਲਓ ਆ ਗਿਆ ਜੀ ਮੇ ਤੋਂ ਹੁਣ ਫੋਨ ਮਾਰੋ ਗੱਲਾਂ ਉਸ ਹੱਥ ਵਿੱਚ ਫੋਨ ਫੜਾਇਆ ਜੇ ਸਾਥ ਮੇਰਾ ਬਹੁਤ ਦੁੱਖਦਾ ਜਿੱਥੋਂ ਟੀਕਾ ਵੀ ਲੱਗਾ ਜਿੱਥੋਂ ਮੇਰਾ ਟੀਕਾ ਵੀ ਲੱਗਾ ਤੇ ਹੁਣੇ ਮੇਰਾ ਕਿਲੋ ਭਰ ਖੂਨ ਨਿਕਲ ਕੇ ਹਟਿਆ ਕਿਲੋ ਭਰ ਇੱਕ ਇੰਜੈਕਸ਼ਨ ਪੂਰਾ ਕੱਢਿਆ ਉਹਦੇ ਖੂਨ ਦਾ ਯਾਰ ਤੁਸੀਂ ਵਾਸ਼ਰੂਮ ਜਾਣਾ ਹੈ ਮੈਨੂੰ ਵਾਸ਼ਰੂਮ ਬਹੁਤ ਹੀ ਜ਼ਿਆਦਾ ਹੋਇਆ ਯਾਰ ਤੁਸੀਂ ਵੀ ਚੱਲ ਜਾਂਦੇ ਉੱਥੇ ਮੈਂ ਉੱਥੇ ਜਾਊਂਗਾ ਜਿੱਥੇ ਚਿਕਨ ਬਰਗਰ ਖਾਣਾ ਆਪਾਂ ਚਿਕਨ ਬਰਗਰ ਖਾਣਾ ਜਿੱਥੇ ਠੀਕ ਆ ਤੂੰ ਹੀ ਖਾਣਾ ਮੇਰਾ ਨਹੀਂ ਮਨ ਕਰਦਾ ਮੈਂ ਤਾਂ ਉਹ ਖਾਣੇ ਆ ਕੁਲਚੇ ਚਿਕਨ ਬਰਗਰ ਉਹਦਾ ਖਾ ਕੇ ਮੈਂ ਬੋਰ ਹੋ ਚੁੱਕੀ ਆ ਮੇਰਾ ਮਨ ਕਰਦਾ ਪਰ ਤੁਸੀਂ ਖਾਓ ਜੀ ਖਾਓ ਤੁਹਾਨੂੰ ਕੋਈ ਰੋਕ ਸਕਦਾ ਖਾਓ ਸੋ ਅਸੀਂ ਖਾ ਲਿਆ ਮੈਂ ਨਹੀਂ ਖਾਦਾ ਸੈਮ ਨੇ ਖਾਦਾ ਕੀ ਖਾਦਾ ਸੈਮ ਤੁਸੀਂ ਚਿਕਨ ਬਰਗਰ ਨਾਲ ਮਾਜ਼ਾ ਚਾਰ ਚੜਿਆ ਕਿ ਜਾਮਣਾ ਖਾਣ ਦਾ ਹੁਣ ਜਾਮਣਾ ਦੇਖਣ ਗਏ ਹੋਇਆ ਕੱਲੇ ਹੀ ਮੈਂ ਕਿਹਾ ਤੁਸੀਂ ਚੱਲ ਜਾਓ ਕਿ ਬਾਹਰ ਟ੍ਰੈਫਿਕ ਬਹੁਤ ਆ ਦੇਖਦੇ ਆ ਲੈ ਕੇ ਆਉਂਦੇ ਜੇ ਲੈ ਕੇ ਵੀ ਆਏ ਵਧੀਆ ਲੈ ਕੇ ਆਣ ਕਿਉਂਕਿ ਮੈਨੂੰ ਪਤਾ ਮੁੰਡਿਆਂ ਨੂੰ ਸਮਾਨ ਨਹੀਂ ਲੈਣਾ ਆਉਂਦਾ ਸੋਨਾ ਕਿੱਥੇ ਜਾ ਰਹੀ ਆ ਮੈਂ ਯਾਰ ਉਹ ਡੋਸਾ ਖਾਣ ਚੱਲੀ ਕੱਲੀ ਕੱਲੀ ਤੁਸੀਂ ਫੇ ਖਾ ਲਿਆ ਹੁਣ ਮੈਂ ਖਾਣਾ ਹਾਂ ਮੈਂ ਗੱਡੀ 'ਚ ਬਹਿਣਾ ਪੈਣਾ ਯਾਰ ਮੈਨੂੰ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਆ ਤੇ ਗੱਡੀ ਵੀ ਇੱਧੇ ਰੋਡ ਦੇ ਸਾਈਡ ਤੇ ਖੜੀ ਕੀਤੀ ਕਿਸੇ ਟਾਈਮ ਵੀ ਅੱਗੇ ਪਿੱਛੇ ਕਰਨੀ ਪੈ ਸਕਦੀ ਆ ਇਸ ਕਰਕੇ ਜਾ ਜਾਓ ਪੁੱਤ ਤੁਸੀਂ ਚਲੋ ਜੀ ਦੋਸਤਾ ਬਹੁਤ ਜ਼ਿਆਦਾ ਸਵਾਦ ਸੀ ਹੁਣ ਮੈਂ ਲੈਣ ਚੱਲੀ ਜਾਮਣਾ ਜਾਓ ਜਾ ਕੇ ਤੇ ਤਾਂ ਕਿ ਸ਼ੀਸ਼ਾ ਚੱਕ ਲਿਆ ਕਰੋ ਹੋ ਦੇ ਸ਼ਾਦੀ ਦੇ ਹੁਣੇ ਪਿੱਛੇ ਇਹ ਆ ਫੋਨ ਐਕਚੁਅਲੀ ਚਾਰਜ ਲਾਇਆ ਹੋਇਆ ਤਾਂ ਕਰਕੇ ਮੈਂ ਹਿਲਾ ਨਹੀਂ ਸਕਦਾ ਸੋਨਾ ਕਹਿੰਦੀ ਹੈ ਮੈਂ ਖਾਣਾ ਫਲੂਦਾ ਓਏ ਝੂਠੇ ਆਪ ਖਾਣਾ ਸੀ ਮੈਂ ਤਾਂ ਮੈਨੂੰ ਤਾਂ ਭੁੱਖ ਵੀ ਨਹੀਂ ਡੋਸਾ ਪਤਾ ਕਿੰਨਾ ਸਵਾਦ ਸੀ ਉਹ ਹੈਵੀ ਸੀ ਮੈਂ ਨਹੀਂ ਖਾਣਾ ਕਿੰਨਾ ਹੈਵੀ ਸੀ ਬਹੁਤ ਜ਼ਿਆਦਾ ਕਿੰਨੇ ਕਿਲੋ ਦਾ ਹੀ ਉਹ 50 ਕਿਲੋ ਦਾ 50 ਦੀ ਤਾਂ ਤੂੰ ਆਪ ਮਸੀ ਹੋਈ ਹੈ ਉਹ ਆਪ ਮਸੀ ਹੋਈ ਹੈਗੀ ਤਾਂ ਹੈ ਨਾ ਮੈਂ 50 ਦੀ ਗਮਣਾ ਮਿਲ ਗਈ ਯਾਰ ਉੱਥੇ ਬਹੁਤ ਅੱਗੇ ਫਸ ਗਏ ਅਸੀਂ ਜਾ ਕੇ ਜਾਮ ਚ ਅੱਗੇ ਬਹੁਤ ਰਸ਼ ਸੀ ਮੁੜ ਕੇ ਮੁੜੇ ਆਈ ਪੁਲਿਸ ਦੀ ਗੱਡੀ ਹੂਟਣ ਲੱਗਾ ਸੀ ਉੱਤੇ ਉਹਦੇ ਕਰਕੇ ਰਾਹ ਵਿਹਲਾ ਹੋਇਆ ਜੇ ਉਹ ਪੁਲਿਸ ਦੀ ਗੱਡੀ ਨਾ ਆਉਂਦੀ ਮੈਂ ਤਾਂ ਫਸਿਆ ਰਹਿਣਾ ਹੀ ਘੰਟਾ ਉੱਥੇ ਹੁਣੀ ਕੋਈ ਕੁਝ ਬੋਲਿਆ ਸੀ ਮੈਂ ਟੇਸਟ ਕੀ ਪਾਇਆ ਹੋਇਆ ਸੀ ਟੇਸਟ ਇੱਕੇ ਟੇਸਟ ਫੜੋ ਖਾ ਲਓ ਤਾਂ ਹੁਣ ਪਾ ਚੁੱਕਿਆ ਘਰੇ ਤੇ ਘਰੇ ਆ ਕੇ ਯਾਰ ਮੇਰਾ ਨਾ ਟੀਕਾ ਵੀ ਸਵੇਰੇ ਲੱਗਾ ਸੀ ਮੈਨੂੰ ਫੀਵਰ ਜਿਹਾ ਲੱਗਦਾ ਆ ਉੱਥੇ ਵੀ ਟੈਸਟ ਵਗੈਰਾ ਮੇਰੇ ਹੋਏ ਤਾਂ ਕਰਕੇ ਹੁਣ ਮੇਰੇ ਲੱਤਾਂ ਬਹੁਤ ਦੁਖਦੇ ਪਈਆਂ ਸੀ ਤਾਂ ਸੈਮ ਬੇਚਾਰਾ ਮੇਰੇ ਲੱਤਾਂ ਘੁੱਟਣ ਲੱਗੇ ਹੋਏ ਆ ਕੀ ਕਰੀਏ ਜੀ ਘਰ ਵਾਲੀ ਆ ਸੇਵਾ ਤਾਂ ਕਰਨੀ ਪੈਂਦੀ ਹੈ ਜੀ ਓਹ ਹੋ ਹੋ ਸੇਵਾ
टीका लगाना अज तां करके दुख दा पराठे खिलाते बाहर जाके उदन मेरे तो गुस्से हो गए जनानी कुटती अपनी जलंधर इलाके तो खबर आई है। हुण पता लगा है की अपने जलंधर अपने की कहने होंगे डिस्ट्रिक्ट नूं की कहने पंजाबी दे विच जलंधर जिले दे हुशियारपुर जिले दी मतलब व्याही हुई कुड़ी जलंधर जिले दे विच उसके घर वाले दे नाल उसकी कोई छोटी मोटी किसी गल दे नाल झगड़ा हो गया ते फिर उसके घर वाले ने उसनूं थापियां लै के कुटिया ते कुट कुट के लत्तां सजा सजा के मज दे लत्तां अर्गियां कर दित्तियां ते हुण गुआंढी नूं भुलेखा पई जांदा है गुआंढियां नूं फोन तो इना दुखी हो गया ना असि घटो घट ना तीन मिनट चार मिनट का व्लॉग बनाया सी साडा दस मिनट हुण फिर इदे बनदी बनदी विच ही रुक गया हुण इदे ही असि कल नूं लैके जाणा उहनां दे कोल कल नू जाके दादिया की बनता की नहीं फिलहाल मेनू भुख लग गई रोटी खा के सोई गई चलो चलो सत श्री अकाल जी कल नू मिलदे आ इना इनी सड़ी सत श्री अकाल मिलते हैं कल नूं धन्नवाद जी।